SSP ਮਨਦੀਪ ਸਿੰਘ ਸਿੱਧੂ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਸਮਾਜ ਵਿਰੋਧੀ ਚਲਾਈ ਗਈ ਮੁਹਿੰਮ ਦੇ ਅਧੀਨ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪਟਿਆਲਾ ਪੁਲਿਸ ਪਾਰਟੀ ਨੇ 16 ਸਤੰਬਰ ਨੂੰ ਪੰਜਾਬ ਅਤੇ ਹਰਿਆਣਾ ਰਾਜ ਵਿੱਚ ਲੁੱਟਖੋਹ ਕਰਨ ਵਾਲੇ ਅੰਤਰਰਾਜੀ ਗਿਰੋਹ ਦੇ 3 ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਮੌਕੇ 'ਤੇ 2900 ਨਸ਼ੀਲੀਆਂ ਗੋਲੀਆਂ ਅਤੇ 1 ਲੀਟਰ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ। ਗ੍ਰਿਫਤਾਰ ਕੀਤੇ ਗਿਰੋਹ ਵੱਲੋਂ ਬਜ਼ੁਰਗ ਔਰਤਾਂ ਦੀਆਂ ਸੋਨੇ ਦੀਆਂ ਵਾਲੀਆਂ ਅਤੇ ਚੈਨੀਆਂ ਖੋਹਦੀਆਂ ਜ਼ਿਲ੍ਹਾ ਪਟਿਆਲਾ ਦੀਆਂ 7 ਅਤੇ ਪੰਜਾਬ ਅਤੇ ਹਰਿਆਣਾ ਦੇ ਜ਼ਿਲ੍ਹਿਆਂ ਦੀਆਂ ਕੁੱਲ 15 ਵਾਰਦਾਤਾਂ ਟਰੇਸ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੇ ਵਿੱਚ ਬੜੇ ਅਹਿਮ ਨਾਂ ਬੰਟੀ, ਬਬਲੀ ਅਤੇ ਲੰਬੂ ਦੇ ਨਾਂ ਨਾਲ ਜਾਣੇ ਜਾਂਦੇ, ਚੇਨ ਸਨੇਚਰ ਅਤੇ ਜਿਹਨੂੰ ਕਹਿੰਦੇ ਆ ਜਿਹੜੀਆਂ ਈਅਰਿੰਗ ਸਨੈਚਰ ਹੈ, ਉਹਨਾਂ ਨੂੰ ਪਕੜਨ 'ਚ ਅਸੀਂ ਕਾਮਯਾਬ ਹੋਏ ਹਾਂ। ਇਹਨਾਂ ਦੇ ਕੋਲ ਕਰੀਬ 15 ਕੇਸਿਸ ਸਾਡੇ ਜ਼ਿਲ੍ਹੇ ਵਿੱਚੋਂ ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਸੰਗਰੂਰ ਅਤੇ ਜ਼ਿਲ੍ਹਾ ਪਟਿਆਲਾ ਜਿਹੜੇ ਹੁਣ ਤੱਕ ਅਸੀਂ ਵੇਰੀਫਾਈ ਕਰ ਚੁੱਕੇ ਹਾਂ ਕੱਲ੍ਹ ਦੇ ਫੜੇ ਜਾਣ ਤੋਂ ਬਾਅਦ ਹੁਣ ਤੱਕ, ਜਿਹਦੇ ਵਿੱਚੋਂ ਬੁਢਲਾਡਾ 1, ਮਾਨਸਾ, ਸੁਨਾਮ, ਭਵਾਨੀਗੜ੍ਹ, ਸੰਗਰੂਰ, ਪਟਿਆਲਾ, ਰਾਜਪੁਰਾ, ਇਸ ਢੰਗ ਦੀਆਂ ਇਹਨਾਂ ਨੇ ਵਾਰਦਾਤਾਂ ਕੀਤੀਆਂ। ਇਹਨਾਂ ਦਾ ਤਰੀਕਾ ਵਾਰਦਾਤ ਇਹ ਸੀਗਾ ਵੀ ਇਹ ਉਸ ਸੌਫਟ ਟਾਰਗੇਟ ਜਿਹੜੀਆਂ ਲੇਡੀਜ਼ ਜਿਨ੍ਹਾਂ ਕੋਲ ਈਅਰਿੰਗ ਪਾਏ ਹੁੰਦੇ ਸੀ ਜਾਂ ਚੇਨ ਪਾਈ ਹੁੰਦੀ ਸੀ ਉਹ ਦੇਖਦੇ ਸੀ, ਸ਼ਹਿਰ ਤੋਂ ਬਾਹਰ ਦਾ ਏਰੀਆ ਜਿਹਦੇ ਵਿੱਚੋਂ ਜਦੋਂ ਇਕੱਲੀਆਂ ਜਾਂਦੀਆਂ ਅਤੇ ਉਹਦੇ 'ਚੋਂ ਉਹਨੂੰ ਚੇਨ ਖਿੱਚਣੀ, ਅਤੇ ਦੂਜੀ ਹੈਰਾਨਗੀ ਦੀ ਗੱਲ ਆ ਲੇਡੀ ਦੀਆਂ ਦੋਨੇ ਵਾਲੀਆਂ ਐਟ ਏ ਟਾਈਮ ਉਹਨੂੰ ਖਿੱਚਣੀਆਂ, ਉਹਦੇ ਵਿੱਚੋਂ ਰਾਜਪੁਰਾ ਲਹਿਰਾ ਅਤੇ ਸੁਨਾਮ ਵਾਲੀਆਂ ਪਿੱਛੇ ਜੇ ਸੋਸ਼ਲ ਮੀਡੀਆ 'ਤੇ ਬੜੀ ਵਾਇਰਲ ਹੋਈ ਸੀ ਜਿਹੜੀਆਂ ਜਿਹਦੇ 'ਚੋਂ ਇਹ ਸਨੈਚਿੰਗ ਕਰਦੇ ਭੱਜੇ ਸੀ ਉਹ ਕਨਫਰਮ ਵੀ ਹੋ ਗਈਆਂ। ਉਹਦੇ ਵਿੱਚੋਂ ਤਰੀਕਾ ਇਹ ਸੀਗਾ ਇਹ ਇਮੀਡੀਏਟ ਵਾਰਦਾਤ ਕਰਨ ਤੋਂ ਬਾਅਦ ਆਪਦੀ ਉਹ ਜਿਹੜੀ ਸ਼ਰਟ ਨੂੰ ਚੇਂਜ ਕਰ ਦੇਣਾ, ਨੰਬਰ ਦਾ ਮੋਟਰਸਾਈਕਲ ਦਾ ਨੰਬਰ ਹੈ ਜਿਹੜਾ ਉਹਦਾ ਛੋਟਾ ਲਾ ਕੇ ਰੱਖਣਾ ਅਤੇ ਫਿਰ ਉਹਨੂੰ ਕੋਸ਼ਿਸ਼ ਕਰਨੀ ਵੀ ਚੇਂਜ ਕਰ ਦੇਣਾ, ਅਤੇ ਅਸੀਂ ਉਹਨਾਂ ਨੂੰ ਫੜਨ 'ਚ ਕਾਮਯਾਬ ਹੋਏ ਹਾਂ। ਅਤੇ ਇਹ ਉਮੀਦ ਹੈ ਕਿ ਜੋ ਅਸੀਂ ਦਿਨ ਰਾਤ ਪਟਿਆਲਾ ਨੂੰ ਕ੍ਰਾਈਮ ਫਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹਦੇ ਸਾਨੂੰ ਕਾਮਯਾਬੀ ਮਿਲੀ ਹੈ। ਅਤੇ ਕ੍ਰਿਮੀਨਲ ਨੂੰ ਵੀ ਇੱਕ ਬੜਾ ਸਟਰੋਂਗ ਮੈਸੇਜ ਹੈ ਵੀ ਪਹਿਲੀ ਗੱਲ ਅਸੀਂ ਤੁਹਾਨੂੰ ਵਾਰਦਾਤ ਕਰਨੀ ਦੇਣੀ, ਜੇ ਦੂਸਰੀ ਗੱਲ ਜੇ ਵਾਰਦਾਤ ਕਰੋਗੇ ਤਾਂ ਸਾਡੀ ਤੁਹਾਡੇ 'ਤੇ ਬੜੀ ਬਾਜ ਅੱਖ ਹੈ, ਅਸੀਂ ਤੁਹਾਨੂੰ ਉਦੋਂ ਸਾਡੇ ਕੋਲ ਬਹੁਤ ਤਰ੍ਹਾਂ ਦੀ ਹਿਊਮਨ ਇੰਟੈਲੀਜੈਂਸ ਵੀ ਸਾਡੇ ਕੋਲ ਆ ਰਹੀ ਹੈ, ਅਸੀਂ ਉਹਨਾਂ ਨੂੰ ਫੜ ਕੇ ਉਹਨਾਂ ਨਾਲ ਹੁਣ ਮਕਸਦ ਇਹ ਹੈ ਇਹਨਾਂ ਦੇ ਅਗੇਂਸਟ ਸਟਰੋਂਗ ਕੇਸ ਬਣਾਉਣਾ ਅਤੇ ਇਹਨਾਂ ਨੂੰ ਜਿਹੜਾ ਜੇਲ੍ਹ ਭੇਜਣਾ ਅਤੇ ਉਹ ਤੋਂ ਬਾਅਦ ਨਾਲ ਨਾਲ ਇਹਦਾ ਕਿਉਂਕਿ ਰਿਮਾਂਡ ਲੈ ਕੇ ਇੱਕ ਇਹਨਾਂ ਦੇ ਵਿੱਚੋਂ ਜਿਹੜਾ ਬਬਲੀ ਆ ਉਹ ਹਰਿਆਣੇ ਦਾ ਰਹਿਣ ਵਾਲਾ ਹੈ ਅਤੇ ਅਸੀਂ ਰਿਮਾਂਡ ਵੀ ਲਵਾਂਗੇ ਕਿਉਂਕਿ ਪੰਜਾਬ ਦੀਆਂ ਇਸ ਸਾਈਡ 'ਤੇ ਮਾਲਵਾ ਰੀਜਨ ਦੀਆਂ ਸਾਨੂੰ ਵਾਰਦਾਤਾਂ ਇਹਨਾਂ ਨੇ ਦੱਸੀਆਂ, ਹਜੇ ਹਰਿਆਣੇ 'ਚ ਕਿੰਨੀਆਂ ਵਾਰਦਾਤਾਂ ਕੀਤੀਆਂ ਉਹ ਪਾਰਟ ਆਫ ਇਨਵੈਸਟੀਗੇਸ਼ਨ। ਨਹੀਂ ਇਹ ਹਜੇ ਤੱਕ ਇਹਨਾਂ ਦਾ ਕਿਉਂਕਿ ਅਸੀਂ ਮੈਡੀਕਲ ਕਰਾਵਾਂਗੇ ਕੀ ਨਸ਼ੇ ਦੇ ਆਦੀ ਹੈ ਜਾਂ ਨਹੀਂ ਉਹ ਮੈਡੀਕਲ ਤੋਂ ਪਤਾ ਲੱਗੂਗਾ। ਇਹਨਾਂ ਤੋਂ ਇੰਟੋਕਸੀਕੈਂਟ ਉਹ ਜਿਹੜਾ ਲਿਕੁਇਡ ਅਤੇ 2900 ਦੇ ਕਰੀਬ ਆ ਜਿਹੜੀਆਂ ਇੰਟੋਕਸੀਕੈਂਟ ਪਿਲਸ ਜਿਹੜੀਆਂ ਉਹ ਮਿਲੀਆਂ, ਉਹਦੇ ਤੋਂ ਇਲਾਵਾ 4 ਕੇਸਿਸ ਦੇ ਵਿੱਚ ਜਿਹੜੀਆਂ ਵਾਲੀਆਂ ਅਤੇ ਚੇਨ ਉਹ ਵੀ ਰਿਕਵਰ ਹੋ ਗਈਆਂ। ਇਹਦੇ ਵਿੱਚ ਹੋਰ ਇੰਪੋਰਟੈਂਟ ਗੱਲ ਇਹ ਹੈ ਜਿਹੜਾ ਇਹਨਾਂ ਦੇ ਵਿੱਚੋਂ ਉਹ ਲੈ ਰਿਹਾ ਸੀਗਾ ਜਿਹੜਾ ਇਹਨਾਂ ਚੋਰੀ ਦਾ ਮਾਲ ਖਰੀਦ ਰਿਹਾ ਸੀ ਉਹਨੂੰ ਅਸੀਂ ਨੋਮੀਨੇਟ ਕਰ ਲਿਆ, ਉਹਦਾ ਨਾਂ ਡਿਸਕਲੋਜ਼ ਨਹੀਂ ਕਰ ਸਕਦੇ, ਉਸ 'ਤੇ ਵੀ ਇਸ ਕੇਸ ਦੇ ਵਿੱਚ ਅਰੈਸਟ ਪਾਵਾਂਗੇ ਤਾਂ ਕਿ ਇੱਕ ਸਟਰੋਂਗ ਮੈਸੇਜ ਚਲਾ ਜਾਵੇ। ਜੇ ਇਕੱਲਾ ਲੁੱਟਖੋਹ ਕਰਨ ਵਾਲਾ ਹੀ ਦੋਸ਼ੀ ਨਹੀਂ ਗਾ, ਨਾਲ ਨਾਲ ਉਹ ਵੀ ਦੋਸ਼ੀ ਹੈ ਜਿਹੜਾ ਕਿ ਉਹਨਾਂ ਤੋਂ ਚੋਰੀ ਦਾ ਮਾਲ ਪਤਾ ਹੋਣ ਦੇ ਬਾਵਜੂਦ ਕਿ ਇਹੋ ਜਿਹੀਆਂ ਵਾਰਦਾਤਾਂ ਕਰ ਰਹੇ ਉਹਨਾਂ ਤੋਂ ਚੋਰੀ ਦਾ ਮਾਲ। ਸਰ ਬੰਟੀ ਅਤੇ ਬਬਲੀ ਕੀ ਹੈ, ਇਹ ਕਿੱਦਾਂ ਨਾਂ ਰੱਖਿਆ ਇਹਨਾਂ ਨੇ? ਇਹਨਾਂ ਦੇ ਆਪਦੇ ਨਾਂ ਹੈ, ਇਹ ਤਾਂ ਇਤਫਾਕ ਹੋ ਗਿਆ ਵੀ ਇਹ ਜਿਹੜਾ ਇਹਨਾਂ ਦਾ ਜਿਹੜਾ ਇੱਕ ਜਿਹੜੇ ਨੋਨ ਇੱਕ ਫਿਲਮ ਦੇ ਵਿੱਚ ਵੀ ਕਰੈਕਟਰ ਸੀਗੇ ਜਿਹੜਾ ਨੋਨ, ਉਹਦਾ ਇਤਫਾਕ ਹੋ ਗਿਆ ਵੀ ਇਹ ਬੰਟੀ ਬਬਲੀ ਇਕੱਠੇ ਹੋ ਗਏ, ਪਰ ਨਾਂ ਤਾਂ ਇਹਨਾਂ ਨੇ ਆਪਦੇ ਸ਼ੁਰੂ ਤੋਂ ਹੀ ਰੱਖੇ ਹੋਏ ਸੀ, ਬਾਈ ਚਾਂਸ ਉਹ ਕ੍ਰਾਈਮ ਦੇ ਵਰਡ ਆਉਣ ਤੋਂ ਪਹਿਲਾਂ ਨਹੀਂ ਹੋਇਆ, ਪਰ ਇਹਦੇ ਵਿੱਚ ਇਹ ਜ਼ਰੂਰ ਹੈ ਜੀ ਬੰਟੀ ਬਬਲੀ ਐਂਡ ਇਹਨਾਂ ਦਾ ਸਾਥੀ ਲੰਬੂ, ਇਹ ਤਿੰਨੇ ਹੀ ਇਹ ਕੰਮ ਦੇ ਵਿੱਚ ਲੱਗੇ ਹੋਏ ਸੀ। ਨਸ਼ੀਲੇ ਪਦਾਰਥ ਭਰੇ ਸਾਈਡ ਬਿਜ਼ਨਸ ਕਰਦੇ ਸੀ ਜਿਹੜੇ ਨਸ਼ੀਲੇ? ਨਹੀਂ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿਉਂਕਿ ਇਹ ਨਸ਼ੀਲੇ ਇੰਨੀਆਂ ਗੋਲੀਆਂ ਅਤੇ ਉਹ ਰੱਖਣਾ ਕੋਈ ਇਹ ਆਮ ਬੰਦੇ ਦਾ ਕੰਮ ਹੈ ਨਹੀਂ ਗਾ, ਇਹ ਜ਼ਰੂਰ ਇਹਨਾਂ ਨੇ ਵੇਚਣ ਲਈ ਲਿਆਂਦੀਆਂ ਹੋਣੀਆਂ ਕਿਉਂਕਿ ਇੱਕ ਹਰਿਆਣੇ ਦਾ ਬੰਦਾ ਅਸੀਂ ਇਹ ਵੀ ਵੇਰੀਫਾਈ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਏ ਹਰਿਆਣੇ ਦੇ ਵਿੱਚੋਂ, ਕਿਹੜਾ ਬੰਦਾ, ਉਹ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਵੀ ਅਸੀਂ ਇਨਕੁਆਇਰ ਕਰਾਂਗੇ ਤੇ ਉਹਨੂੰ ਵੀ ਅਰੈਸਟ ਕਰਾਂਗੇ। ਪਟਿਆਲਾ ਤੋਂ ਕਮਲ ਦੁਆ ਦੀ ਰਿਪੋਰਟ, ATV ਨਿਊਜ਼। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ 'ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਜ਼ਰੂਰ ਦਬਾਓ।